मिठिए नी मिठिए ले जगे नी ले जगे मिठिए नी मिठिए ले जगे नी ले जगे कर देने मुंह बंद पानी मारा दे सेरे बन तुरू वांग ठाणेदारा दे कर देने मुंह बंद पानी मारा दे सेरे बन तुरू वांग ठाणेदारा दे देखी तेरे पेके पिंड चढ़ जाना चन देखी तेरे पेके पिंड देखी तेरे पेके पिंड चढ़ जाना चन जद पग उत्ते कलगी सजाली व्याउण तैनू व्याउण तैनू रब खैर करे आपा दो तो लगे एक हो हाय ओ रब खैर करे तेरे सुफने लगे मेनू ओण हाय ओ रब खैर करे आपा दो तो लगे एक हो हाय ओ रब खैर करे हाय ओ रब खैर करे जांजियां नू चाय उठे मेलना नू थोड़े नी व्याह साडे विच केड़ा रह गे होर गोडे नी हो इत्थे जांजियां नू चाय उठे मेलना नू थोड़े नी व्याह साडे विच केड़ा रह गे होर गोडे नी तू भी चुन्नियां नू हाय नी चुन्नियां नू तू भी चुन्नियां नू लगी गोटे लोन हाय ओ रब खैर करे आपा दो तो लगे एक हूं हाय ओ रब खैर करे तेरे सुपने लगे मैनू हूं हाय ओ रब खैर करे हाय ओ रब खैर करे जागो दी
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਪੈਸ਼ਲੀ ਪਰਮਪ੍ਰੀਤ ਨੂੰ, ਕਿਉਂਕਿ ਅੱਜ ਆਪਣੀ ਜ਼ਿੰਦਗੀ ਦਾ ਬਹੁਤ ਹੀ ਵੱਡਾ ਦਿਨ ਹੈ। ਮੈਨੂੰ ਉਹ ਟਾਈਮ ਚੇਤੇ ਹੈ ਜਦੋਂ ਨਾਇਗਰਾ ਫੋਲਸ ਦੇ ਵਿੱਚ ਮੈਂ ਉਹਨਾਂ ਦੇ ਰਿੰਗ ਪਾਈ ਸੀ। ਘਰ ਦੇ ਵਿੱਚ ਬਹੁਤ ਹੀ ਸੋਹਣਾ ਮਾਹੌਲ ਹੈ ਅਤੇ ਸਾਰੇ ਰਲ ਮਿਲ ਖੁਸ਼ੀਆਂ ਮਨਾ ਰਹੇ ਨੇ। ਧੁੰਦ ਬਹੁਤ ਹੀ ਹੋਈ ਹੈ, ਤੁਰ ਤਾਂ ਪੈਣਾ ਸੀ ਪਰ ਮੇਰੀਆਂ ਭੈਣਾਂ ਨੇ ਮੈਨੂੰ ਲੇਟ ਕਰਵਾ ਦਿੱਤਾ। ਹਜੇ ਸਿਹਰਾ ਬੰਨਣਾ ਹੈ, ਸਿਹਰਾ ਬੰਨ ਕੇ ਫਿਰ ਅਸੀਂ ਤੁਹਾਨੂੰ ਵਿਆਹੁਣ ਆ ਰਹੇ ਹਾਂ। ਜਾਗੋ ਦਾ ਪ੍ਰੋਗਰਾਮ ਸਾਡਾ ਇਸ ਸਾਈਡ ਬਹੁਤ ਵਧੀਆ ਰਿਹਾ, ਉਮੀਦ ਹੈ ਕਿ ਤੁਹਾਡੇ ਵੱਲ ਵੀ ਉੱਦਾਂ ਦਾ ਹੀ ਰਿਹਾ ਹੋਊਗਾ। ਅਤੇ ਰਲ ਮਿਲ ਖੁਸ਼ੀਆਂ ਮਨਾ ਰਹੇ ਹਾਂ, ਭੰਗੜੇ ਪਾ ਰਹੇ ਹਾਂ ਅਤੇ ਤੁਹਾਨੂੰ ਵਿਆਹੁਣ ਆ ਰਹੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਭਾਬੀ ਜੀ ਸਤਿ ਸ਼੍ਰੀ ਅਕਾਲ, ਅਸੀਂ ਤੁਹਾਡੀ ਬਹੁਤ ਬੇਸਬਰੀ ਨਾਲ ਵੇਟ ਕਰ ਰਹੇ ਹਾਂ। ਐਕਚੁਲੀ ਅਸੀਂ ਇਸ ਦਿਨ ਦੀ ਬਹੁਤ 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 ਟਾਈਮ ਤੋਂ ਵੇਟ ਕਰ ਰਹੇ ਸੀਗੇ, ਬਹੁਤ ਇੰਜੋਏ ਕੀਤਾ ਸੀ ਇਸ ਦਿਨ ਦੀ। ਹੁਣ ਤੱਕ ਤਾਂ ਬਹੁਤ ਵਧੀਆ ਚੱਲ ਰਹੇ ਹਾਂ ਐਂਡ ਵੀ ਆਰ ਲੁਕਿੰਗ ਫੋਰਵਰਡ ਟੂ ਮੀਟ ਯੂ। ਐਂਡ ਵੀਰੇ ਦਾ ਵਿਆਹ ਤਾਂ ਸਾਨੂੰ ਬਹੁਤ ਸਾਲਾਂ ਤੋਂ ਚਾਹਵਾ ਐਂਡ ਫਾਈਨਲੀ ਇਹ ਦਿਨ ਆ ਗਿਆ ਐਂਡ ਅੱਜ ਸ਼ਾਮ ਵਿੱਚ ਤੁਹਾਨੂੰ ਮਿਲ ਜਾਊਂਗਾ ਭਾਬੀ ਜੀ। ਸਾਰੀ ਫੈਮਿਲੀ ਵੀ ਬਹੁਤ ਖੁਸ਼ ਆ, ਸਾਰੇ ਬਹੁਤ ਸੋਹਣੇ ਤਿਆਰ ਹੋਏ ਹੋਏ ਆ ਐਂਡ ਵੀਰੇ ਨੂੰ ਵੈਸੇ ਚਾਹ ਹੈਗਾ ਪਰ ਵੀਰੇ ਸ਼ੋਅ ਨਹੀਂ ਕਰ ਰਿਹਾ ਔਰ ਤੁਹਾਡੇ ਆਉਣ ਤੋਂ ਵੀਰੇ ਦਾ ਚਾਹ ਹੋਰ ਦੁੱਗਣਾ ਹੋ ਜਾਊਗਾ। ਹਾਂਜੀ, ਵੀਰੇ ਤਾਂ ਵੀ ਕਹਿ ਰਹੇ ਸੀ ਮੇਰੇ ਲਈ ਕੇਅਰ ਕਰਨ ਵਾਲੀ ਕੋਈ ਆ ਜਾਊਗੀ, ਥੋੜ੍ਹਾ ਜਿਹਾ ਅਸੀਂ ਲੇਟ ਹੋ ਗਈਆਂ ਅੱਜ, ਅਸੀਂ ਜਿਹੜਾ ਮੇਕਅਪ ਵਗੈਰਾ ਦਾ ਚੱਕਰ ਲੇਟ ਹੋ ਗਈ, ਸਾਡੇ ਵੀਰੇ ਤਾਂ ਗਾਲਾਂ ਵੀ ਪੈ ਗਈਆਂ ਹੁਣ ਅਸੀਂ ਜਾ ਰਹੇ ਹਾਂ। ਹਾਂ ਹਾਂ, ਵੀਰੇ ਦੀ ਸੇਵਾ ਬਣਦੀ ਆ ਐਂਡ ਬਾਕੀ ਸਾਰੇ ਫੈਮਿਲੀ ਮੈਂਬਰ ਬਹੁਤ ਸੋਹਣੇ ਲੱਗ ਰਿਹਾ, ਉਹਨਾਂ ਡਰੈਸ ਆਂਟੀ ਬਹੁਤ ਸੋਹਣੇ ਲੱਗ ਰਿਹਾ, ਹੁਣ ਅਸੀਂ ਨੱਚਾਂਗੇ ਗਾਵਾਂਗੇ ਬਹੁਤ ਫਨ ਕਰਾਂਗੇ ਐਂਡ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ, ਬਾਏ ਬਾਏ। ਨਾਨੀਆਂ, ਮਾਮੀਆਂ, ਮਾਸੀਆਂ, ਚਾਚੀਆਂ ਘੋੜੀਆਂ ਗਾ ਰਹੀਆਂ। 5 ਦਿਨ ਤੋਂ ਸਾਡਾ ਇਹ ਫੰਕਸ਼ਨ ਚੱਲ ਰਿਹਾ, ਪਹਿਲਾਂ ਅਖੰਡ ਪਾਠ ਦਾ ਭੋਗ ਪਿਆ, ਫਿਰ ਜਾਗੋ ਤੇ ਹੁਣ ਅੱਜ ਅਸੀਂ ਵਿਆਹੁਣ ਜਾ ਰਹੇ ਹਾਂ। ਇੱਕ ਨਵਾਂ ਜੀ ਮੈਂਬਰ ਸਾਡੇ ਘਰ ਵਿੱਚ ਐਡ ਹੋ ਰਿਹਾ, ਸਾਡੀ ਫੈਮਿਲੀ ਇਨਕਰੀਜ਼ ਹੋ ਰਹੀ ਆ ਤੇ ਸਾਨੂੰ ਬਹੁਤ ਖੁਸ਼ੀ ਆ ਉਸ ਲੜਕੀ ਦੇ ਆਉਣ ਦੀ ਤੇ ਅਸੀਂ ਬਹੁਤ ਬੇਸਬਰੀ ਨਾਲ ਵੇਟ ਕਰ ਰਹੇ ਹਾਂ। ਅਸੀਂ 26-27 ਸਾਲ ਤੋਂ ਜਦੋਂ ਜੰਮੇ ਉਦੋਂ ਤੋਂ ਵੇਟ ਕਰ ਰਹੇ ਸੀ, ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਆ, ਸਾਡਾ ਇੱਕੋ ਇੱਕ ਬੇਟਾ ਤੇ ਅਸੀਂ ਸਾਰੀਆਂ ਰੀਝਾਂ ਇਹਦੇ 'ਤੇ ਹੀ ਲਾਉਣੀਆਂ। ਅਤੇ ਸੁਰਾਜ ਇੱਕ ਬਹੁਤ ਹੀ ਨਾਈਸ ਲੜਕਾ, ਬਹੁਤ ਮੈਂ ਤੈਨੂੰ ਬਹੁਤ ਜ਼ਿਆਦਾ ਜਾਣਦਾ ਜਦੋਂ ਜਨਮਦਿਨ ਤੋਂ ਹੀ, ਇੰਨਾ ਨਾਈਸ ਲੜਕਾ ਕਿ ਮੈਂ ਕੁਛ ਕਹਿ ਨਹੀਂ ਸਕਦਾ ਬਹੁਤ ਜ਼ਿਆਦਾ। ਮਾਈ ਨੇਮ ਇਜ਼ ਅਲੈਕਸ, ਆਈ ਐਮ ਦਾ ਕਜ਼ਿਨ ਫਰੋਮ ਸੁਖਰਾਸ਼, ਵੀ ਲਿਵ ਇਨ ਜਰਮਨੀ ਐਂਡ ਵੀ ਆਰ ਕੇਮ ਹੇਅਰ ਟੂ ਸੀ ਦਾ ਵੈਡਿੰਗ ਐਂਡ ਆਈ ਐਮ ਹੈਪੀ ਟੂ ਬੀ ਹੇਅਰ। ਚੰਗੇ ਲੇਖ ਕੋਈ ਲਿਖ ਜਾਵੇ, ਹਾਏ ਚੰਗੇ ਲੇਖ ਕੋਈ ਲਿਖ।
तेरी फुलकारी दा नी मैं बन जा सुनहरी तागा तेरी फुलकारी दा किते बन जा सुनहरी तागा ਜਨਵਰੀ ਦਾ ਪਹਿਲਾ ਜਿਹੜਾ ਪ੍ਰੋਗਰਾਮ ਲਾਇਆ ਸਾਲ 'ਚ ਸਾਡੇ ਅੰਕਲ ਜੀ ਇੱਧਰ ਖੜ੍ਹੇ ਆ ਪਰਮਿੰਦਰ ਸਿੰਘ ਖਹਿਰਾ ਸਾਹਿਬ ਉਹਨਾਂ ਦੇ ਬੇਟੇ ਜਾਣੀ ਕਿ ਅਸੀਂ ਆਪਣੀ ਫੈਮਿਲੀ ਆਪਣੇ ਪਰਿਵਾਰ ਦੇ ਵਿੱਚ ਕੀਤਾ ਸੁਖਰਾਜ ਅਤੇ ਨਾਲ ਉਹਨਾਂ ਦੇ ਪਰਮਪ੍ਰੀਤ ਕੌਰ
ਸੋ ਬੜਾ ਹੀ ਇੰਜੋਏ ਕੀਤਾ ਜੀ ਸਾਰੀ ਫੈਮਿਲੀ ਜਿੰਨੀਆਂ ਵੀ ਬਾਹਰੋਂ ਆਈਆਂ ਇੱਥੋਂ ਆਈਆਂ ਅਤੇ ਇੱਕ ਵੱਖਰਾ ਹੀ ਨਜ਼ਾਰਾ ਸੀ ਅੱਜ ਦੇ ਇਸ ਵਿਆਹ ਦਾ ਜਿਹੜਾ ਕਿ ਮੈਨੂੰ ਸਾਲ 'ਚ ਇੱਕ ਅੱਧੀ ਵਾਰੀ ਦੇਖਣ ਨੂੰ ਮਿਲਦਾ ਸਾਰਿਆਂ ਨੇ ਨੱਚ ਕੇ ਖੁਸ਼ੀ ਮਨਾਈ ਸੋ ਮੇਰੇ ਵੱਲੋਂ ਖੂਬਸੂਰਤ ਜੋੜੀ ਨੂੰ ਬੈਸਟ ਵਿਸ਼ਿਸ਼ ਅਤੇ ਦੁਆ ਕਰਦਾ ਪਰਮਾਤਮਾ ਮੇਹਰ ਭਰਿਆ ਹੱਥ ਜੋੜੀ 'ਤੇ ਰੱਖੇ ਦੁਨੀਆਂ ਦੀ ਹਰ ਇੱਕ ਖੁਸ਼ੀ ਜੋੜੀ ਦੀ ਝੋਲੀ ਦੇ ਵਿੱਚ ਪਵੇ ਥੈਂਕ ਯੂ ਜੀ ਅੱਜ ਦੀ ਦਿਹਾੜੀ ਡੋਲੀ ਰੱਖ ਲੈਣੀ ਮਾਂ ਅੱਜ ਦੀ ਦਿਹਾੜੀ ਡੋਲੀ ਰੱਖ ਲੈਣੀ ਮਾਂ ਰਵਾ ਚੰਨ ਚੜ ਗਿਆ ਸਾਡੇ ਵੇੜੇ ਹੋ ਗਏ ਦੂਰ ਹਨੇਰੇ ਹੋ ਗਏ ਦੂਰ ਹਨੇਰੇ ਪਰੀਆਂ ਵਰਗੀ ਮਿਲ ਗਈ ਮੈਨੂੰ ਸਦਕੇ ਜਾਈਏ ਤੇਰੇ ਸਾਡੀ ਜੋੜੀ ਵੇ ਸਭ ਤੋਂ ਸੋਹਣੀ ਚੜ ਗਿਆ ਸਾਡੇ ਵੇੜੇ ਹੋ ਗਏ ਦੂਰ ਹਨੇਰੇ